एक करमचंद से करमचंद अच्छा लंबड़दार ठीक है मोल सिंह नहीं नहीं वो तो चौर ही मोल सिंह जेड़ा सी हां वो तो बनाया चौर छे महीने बंदा बनता है पहाड़ पासे भी गली ही जाती इधर भी इधर भी वो खा के लोग लंघते हैं इना खतरी अपने पिंड च अच्छा ना अलादीन अलादीन रतन सिंह तू बने अलादीन अलादीन ओदी जेडी नस्ल गां वो अज भी पिंड रंधावे विच हस बस रही है अच्छा जी अच्छा या तो ना भी रंधावे चिरासी दे विच मैं रहा उथे 3 महीने अच्छा ते एक दिल्ली मैं रहा मैं 35 दिन ठीक है ठीक है दो बारी हज भी करके आया हरिद्वार गए हरिद्वार गल करांगा जिदा दिवाली आ गई है ना होली आ गई ए तुसी सेलिब्रेट अपने पिंड च अपने घर च अपने घर च असा मंदिर बनाए ने असि सानू किसे को डाह थोड़ी है खूह दे से हन बेबा अठी दी अठी देनी खूह लवा दिंदे हन जिने 100 गला पैरी है वो कम घट मालिक नहीं होंगे धरती भी नहीं छड़ी अच्छा अच्छा ओदो ओने आखण ना मजी दे उते ते आखण कोई राई मुसाफिर वेखो कोई रोटी खान आला पानी पीण आला हो नाथे ने आखना फिर ओने रोटी खानी बड़ी गल बड़ी गल वेखो जी इस तरह भी बंदे आया सर बड़ा वड्डा डेरा जी इस पिंड दा बामण आला खूह बड़ा भारा खूह सी मोटा मशहूर हां जी 200 किले दे मालक हां असि खुद ते 100 दा कल्ला या नाथा ते फोन हां जी ते ए अपना मालका ते असि अपना चार घर सा झूठ मार के नहीं कुछ मिलता जी जी सच दे विच जो कुछ है बरकत है लेकिन दसेंगे अजय बाबा दास सारा सारा मेरा नंबर आए डेरे से नहीं तो जानते नहीं हैं डेरे से हाँ जी हाँ जी हाँ जी बाबा जी हाँ जी बाबा जी की हाल है ठीक हो ठीक है तू सुना हाँ जी शुक्र है जी की ना जी अपना लाल बाबा लाल पिंड रंधावे दे लोग तुहानू बाबे लाल दे कर ना तू करके जान दे ठीक है अपना बाबा जद्दी पिंड है साडा जद्दी पिंड है साडा अच्छा असि चौथी रोड दे मालक हां पिंड दे ठीक है अच्छा ते जदो पाकिस्तान ते हिंदुस्तान बने उदो मैं 12 साल दा 12 साल दे सो ठीक है किन्नियां पत्तियां सन पिंड दियां नंबर दियां ਪਤੀਆਂ ਅਸੀਂ ਚੌਥੀ ਕੋਟ ਦੇ ਮਾਲਕ ਹਾਂ ਅੱਛਾ ਇੱਕ ਦੇ ਨਾਂ ਨਾਥਾ ਸੀ ਉਹ ਜਿਹੜਾ ਸਾਡਾ ਆਧੀ 100 ਕਿਲੇ ਦਾ ਨੱਥੂ ਜਾਂ ਨਾਥਾ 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 ਅੱਛਾ ਉਹ 100 ਕਿਲੇ ਦਾ ਮਾਲਕ ਸੀ ਠੀਕ ਹੈ ਅਸੀਂ 4 ਘਰ 100 ਕਿਲੇ ਦੇ ਮਾਲਕ ਸਾਂ ਠੀਕ ਹੈ ਤੇ ਜਦੋਂ ਪਾਕਿਸਤਾਨ ਬਣਿਆ ਹਾਂ ਉਦੋਂ ਅਸੀਂ ਬਾਰਡਰ ਤੇ ਚਲੇ ਗਏ ਅੱਛਾ ਲਾਹੌਰ ਚਲੇ ਗਏ ਵਾਗਾ ਵਾਗਾ ਅੱਛਾ ਵਾਗੇ ਅਸੀਂ ਰਹੇ 3 ਮਹੀਨੇ ਉਤੋਂ ਇਤੋਂ ਹਥਿਆਰ ਹੋ ਜਾਂਦਾ ਸੀ ਉਤੋਂ ਜਿਹੜੀ ਲੇਡੀ ਆਉਂਦੀ ਸੀ ਉਹਨੇ ਜਵਾਬ ਦੇ ਦਿੰਦੀ ਅੱਛਾ ਉਹਨੇ ਆਖਿਆ ਜਾਂ ਤੇ ਕੰਪ ਚੋਵੋ ਅੱਛਾ ਤੇ ਜਾਂ ਮੁੜ ਕੇ ਸਰੂਤ ਵਾਲੇ ਨਹੀਂ ਜਾਣ ਦਿੰਦੇ ਠੀਕ ਹੈ ਤੇ ਅਸੀਂ ਫੇਰ ਮੁੜ ਕੇ 2-3 ਵਾਰੀ ਗਿਆ ਜਿਹੜੀ ਉਹ ਜ਼ਮੀਨ ਸੀ ਉਹ ਸਾਡੀ ਲਾਟ ਹੋ ਗਈ ਸੀ 3 ਵਾਰੀ ਇੰਤਕਾਲ ਹੋਇਆ ਅੱਛਾ ਫੇਰ ਵੀ ਉਹਨਾਂ ਨੇ ਸਾਡੇ ਨਾਂ ਕਰ ਦਿੱਤੀ ਜਿਹਦੇ ਨਾਂ ਕਰ ਦਿੱਤੀ ਤੇ ਮੁੜ ਕੇ ਫੇਰ ਉਹਨਾਂ ਨੇ ਚੌਥੀ ਜਦੋਂ ਗੁੱਟ ਹੋਈਆਂ ਉਹਨਾਂ ਨੇ ਜ਼ਮੀਨ ਲਾਟ ਕਰ ਦਿੱਤੀ ਤੇ ਉਹਨਾਂ ਫੇਰ ਤਹਿਸੀਲਦਾਰ ਨੇ ਆਖਿਆ ਜੀ 4 ਗਵਾਹ ਲਿਆਓ ਤੇ ਤੁਸੀਂ ਫੇਰ ਮਾਲਕ ਹੋ ਜਾਓ ਅੱਛਾ ਜੀ ਫੇਰ ਉਹ ਮਾਲਕ ਉਹਨਾਂ ਨੂੰ ਆਖਿਆ ਚੌਥਾ ਹਿੱਸਾ ਸਾਡੇ ਕੋਲ ਲੈ ਆਓ ਬੈਠੀ ਮਾਲੀ ਤੇ ਸਾਡੇ ਨਾਲ ਚਲੋ ਉਹਨਾਂ ਆਖਿਆ ਤੁਹਾਨੂੰ ਪਿੰਡ ਦੇ ਚੌਰੀ ਅਸੀਂ ਫੇਰ ਬਣਾ ਦਈਏ ਅੱਛਾ ਉਹਨਾਂ ਬੰਦਿਆਂ ਨੇ ਆਖਿਆ ਉਹ ਨਹੀਂ ਆਇਆ ਫੇਰ ਮੁੜ ਕੇ ਆਪਣੇ ਰਹਿੰਦੇ ਬਹਿੰਦੇ ਤੇ ਅਸੀਂ ਫੇਰ ਮੁੜ ਕੇ ਦਿਲੋਂ ਹੀ ਢਾਹ ਛੜੀ ਅਸੀਂ ਫੇਰ ਗਏ ਹੀ ਨਹੀਂ ਕਿਤੇ ਵੀ ਨਹੀਂ ਉਹ ਜਿਹੜੀ ਜ਼ਮੀਨ ਸੀ ਉਹ ਫਿਰ ਉਹਦਾ ਕੀ ਬਣਿਆ ਉਹਦਾ ਜਦੋਂ ਚੌਥੀ ਵਾਰੀ ਲਾਟ ਹੋ ਗਈ ਆ ਉਦੋਂ ਫੇਰ ਮੁੜ ਕੇ ਆਖਿਆ ਤਹਿਸੀਲਦਾਰ ਨੇ 4 ਬੰਦੇ ਲਿਆ ਆਹੋ 4 ਗਵਾਹ ਲਿਆ ਤੁਸੀਂ ਹਾਂ ਗਵਾਹ ਦੇਣਾ ਸੀ ਤੁਹਾਨੂੰ ਫੇਰ ਚੌਰੀ ਬਣਾ ਦਈਏ ਪਿੰਡ ਦਾ
अच्छा उतों तो गल रह गई फिर असि ना कि गया ना कोई तो सानू पाकिस्तान ही प्यारा लगे ना लोग सा चंगे सन सा ताम नहीं करते रहे असि हूं तक ही अजे सुकून दे विच आ नहीं जेडी अपनी 100 किला जमीन सी हूं इस वे मालकी कि लाट हो गई जो उधर लोग आए सन उधर लाट हो गए ठीक है सिख लोग भी है सन पिंड च रहते पाकिस्तान बनने तो पहले बड़े सन कराल ते सिख कराड़ ते सिख हां जेडे कराल ने ओ पढ़ाई करदे ने अच्छा ओ नहीं है जमीना जमूना नहीं पेंदे ठीक है ते उनां दी नौकरियां हन ते जेडे दूसरे जिमीदार सन पिंड दे ओ अपना भाई करदे हन ते सारा दिन कट्टा ही पिया रहिंदा सरा च अच्छा को नंबरदार भी है सी सरदारां च सिखां च रंधावियां च बड़े सन मेनू ना भूल गया नहीं मोटे मोटे एक दुकान दो दो हाँ। एक करमचंद करमचंद अच्छा लंबरदार ठीक है मूल सिंह नहीं नहीं चौरी ही मूल सिंह जेड़ा ओ ते बनाया चौरी 6 महीने बंदा बनता है अच्छा अच्छा ठीक हूं वार्डर से गवर्नमेंट समझ गया है कमी अच्छा जमीन भांडा नहीं पर फिर उन्हें खरीदी खरूदी आया सी ठीक है ठीक है बाबा जी ठीक है ते होर अपने तुहाडे ब्राह्मणा दे पंडतां दे घर किन्ने सन इत्थे टोटल हां टोटल इत्थे घर सन कोई 10 घर सन तुहानू दस्सिया नहीं 100 किले दा मालक सी कोई कला ओ दो भरा सन असि 4 घर सन ठीक है हां ते 6-7 घर ते माशाल्लाह ही तुहाडे बन गए बन जांदे ठीक है ते अपने पंडतां दे घर चो ब्राह्मणा दे घर चो अगर कोई घर रहा 47 वेले दा तुसी होइयो ਤੁਹਾਡਾ ਘਰ ਰਿਹਾ ਬਾਕੀ ਜਿਹੜੇ ਉਧਰ ਟੁਰ ਗਏ ਠੀਕ ਹੈ ਠੀਕ ਤੇ ਬਾਬਾ ਜੀ ਹਿੰਦੂ ਲੋਕ ਵੀ ਆਏ ਸਨ ਪਿੰਡ ਚ ਹਿੰਦੂ ਆਖਿਆ ਅਸੀਂ ਸਾਂ ਸਿਰਫ ਚਾਰ ਘਰ ਨਹੀਂ ਬਾਹਮਣ ਜਿਹੜੇ ਸਨ ਅਸੀਂ ਬਾਹਮਣ ਖਵਾਉਂਦੇ ਸਾਂ ਅਸੀਂ ਸਿਰਫ 4 ਘਰ ਹੀ ਸਨ ਖੱਤਰੀ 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 ਬਾਜ਼ਾਰ ਭਰੇ ਸਨ ਦੋਵੇਂ ਪਾਸੇ ਗਏ ਅੱਛਾ ਪਹਾੜ ਪਾਸੇ ਵੀ ਗਲੀ ਹੀ ਜਾਂਦੀ ਤੇ ਇੱਧਰ ਵੀ ਉਹ ਖਹਿ ਕੇ ਲੋਕੀ ਲੰਘਦੇ ਹਨ ਇਨ੍ਹਾਂ ਘਰ ਖੱਤਰੀ अपने पिंड च अच्छा ते दुकानदारी करदे सन दुकानदारी जेडे उस वेले मशहूर दुकानदार सन दुकानदार सन उन्हें सवेरे आना अपना झाड़ू मारना फिर पानी तरौकना फिर उन्हें अपनी इबादत करनी है ठीक है फिर मुड़के इबादत करके फिर उन्होंने भोजन आना उन्होंने खान वास्ते उन्होंने दुकान ते बह के खाना अच्छा ठीक है ਬਾਕੀ ਘਰੋਂ ਨਿਹਾਰ ਮੂੰਹ ਆ ਜਾਂਦੇ ਸਨ ਬਿਲਕੁਲ ਆ ਜਾਂਦੇ ਆਣ ਕੇ ਬੂਹੇ ਲਾ ਲੈਂਦੇ ਹਨ ਕੋਈ 50 ਦੁਕਾਨਾਂ ਹੋਣੀਆਂ ਉਹਨਾਂ ਦੀਆਂ ਬਾਜ਼ਾਰ ਸੀ ਬਣਿਆ ਨੌ ਨਵੇਂ ਹਰਦਾਵਾਂ ਖਵਾਉਂਦਾ ਸਾਡਾ ਪਿੰਡ ਵਾਹ ਜੀ ਵਾਹ ਤੇ ਲਾਮ ਦੇ ਪਿੰਡਾਂ ਦੇ ਸੌਦਾ ਸਿਰਫ ਇੱਥੋਂ ਖੜਦੇ ਠੀਕ ਹੈ ਕੱਪੜਾ ਮਿਲ ਜਾਂਦਾ ਕੱਪੜਾ ਵੀ ਮਿਲਦਾ ਹਰ ਸ਼ੈ ਮਿਲਦੀ ਸੀ ਠੀਕ ਸ਼ਹਿਰ ਤੁਹਾਨੂੰ ਪਸੂਰ ਲੱਗਦਾ ਹੋਣਾ ਪਸੂਰ ਵੀ ਲੱਗਦਾ ਸਿਆਲਕੋਟ ਵੀ ਲੱਗਦਾ ਬਣਿਆਣਾ ਤੇ ਅਜੇ ਕੱਲ ਬਣ ਰਹੇ ਆ ਬਣਿਆਣੇ ਨੂੰ ਕਿਹੜਾ ਪੁੱਛਦਾ ਇਹ ਤੁਹਾਡੀ ਹੋਸ਼ ਚ ਬਣਿਆ ਸਾਰਾ ਤੇ ਅਗਲੇ ਦਿਨ ਦੀ ਗੱਲ ਹੈ ਕਿ ਇੱਥੇ ਤਾਂ ਮਜ਼ਾ ਨਹੀਂ ਲੱਭਦਾ ਨਾ ਪਾਣੀ ਆਪਣਾ ਇਹ ਗੱਲ ਜਦੋਂ ਵਿਆਹ ਸ਼ਾਦੀ ਹੁੰਦੀ ਪਾਣੀ ਰੋਕ ਦਿੰਦੇ ਹਨ ਲੋਕੀ ਨਹੀਂ ਸਾਨੂੰ ਵਰਤਨ ਦਿੰਦੇ ਬਣਿਆਣੇ ਦੇ ਬਿੰਡੇ ਦੇ ਇਹ ਦੋ ਦੋ ਦਿਨ ਪਾਣੀ ਰੋਕਦੇ ਹਨ ਖੂਹਾਂ ਦਾ ਠੀਕ ਹੈ ਠੀਕ ਸਾਡੇ ਵੇਖਣ ਦੇ ਵਿੱਚ ਸਹੀ ਪਾਕਿਸਤਾਨ ਬਣਨ ਤੋਂ ਪਹਿਲੇ ਦੀ ਗੱਲ ਕਰਾਂਗਾ ਉਸ ਵੇਲੇ ਮੁਸਲਮਾਨਾਂ ਦੇ ਕਿੰਨੇ ਘਰ ਸਨ ਉਹ ਵੀ ਪਤੀ ਹੈ ਅਸੀਂ ਆਪਾਂ ਇੱਥੇ ਮੁਸਲਮਾਨਾਂ ਦੇ ਹਾਂਜੀ ਮੁਸਲਮਾਨ ਇੱਥੇ ਜਿਮੀਦਾਰ ਕੋਈ ਨਹੀਂ ਅੱਛਾ ਸਾਰੇ ਉਂਝ ਗੁੱਜਰ ਬਲਾਦਰੀ ਅੱਛਾ ਫੇਰ ਆਪਣਾ ਰਾਈਆਂ ਦੇ 5-4 ਘਰ ਸਨ ਇੱਥੇ ਹਿੰਦੂਆਂ ਦੇ ਪਿੰਡ ਸੀ ਬਹੁਤ ਰਸਾਈ ਲਾ ਲਓ ਤੂੰ ਇਹ ਫਕੀਰ ਲਾ ਲਵੋ ਕੋਈ ਆਪਣਾ ਇੱਥੇ ਨਾ ਕੋਈ ਰਾਜਪੂਤ ਨਾ ਕੋਈ ਨਾ ਕੋਈ ਇੱਕ ਸਿੱਖੋ ਦੀਨਦਾਰ ਹੋਏ ਨੇ ਸਾਡੇ ਪਿੰਡ ਅੱਛਾ ਮੁਸਲਮਾਨ ਹੋਏ ਨੇ ਉਦੋਂ ਅੱਛਾ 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 ਤੇ ਉਹਨਾਂ ਦਾ ਘਰ ਹੈ ਸਿਰਫ ਜੱਟਾਂ ਦਾ ਅੱਛਾ ਉਹ ਕੀ ਨਾਂ ਸੀ ਇਹਨਾਂ ਦਾ ਪੁਰਾਣਾ ਤੇ ਹੁਣ ਵਾਲਾ ਨਾਂ ਕੀ ਹੈ ਉਦੋਂ ਸੀ ਉਹਦਾ ਨਾਂ ਰਤਨਦੀਨ ਰਤਨੂ ਹਾਂ ਯਾ ਰਤਨ ਸਿੰਘ ਰਤਨ ਹੀ ਸਿੰਘ ਆਖਣਾ ਪਰ ਰਤਨ ਸਿੰਘ ਲਾ ਲਓ ਤੁਸੀਂ ਅੱਛਾ ਉਹ ਆਪਣਾ ਦੀਨਦਾਰ ਹੋ ਗਿਆ ਫੇਰ ਮੁੜ ਕੇ ਮੁਸਲਮਾਨ ਹੋ ਗਿਆ ਅੱਛਾ ਤੇ ਅੱਗੋਂ ਉਹਦੇ ਪੁੱਤਰ ਨੇ ਪੋਤਰੇ ਨੇ ਉਹਦੇ ਵਿਆਹੇ ਨੇ ਜਿਹੜਾ ਬਾਬਾ ਰਤਨ ਸਿੰਘ ਸੀ ਉਸ ਵੇਲੇ ਮੁਸਲਮਾਨ ਹੋਇਆ ਉਹਦਾ ਨਾਂ ਫਿਰ ਕੀ ਰੱਖਿਆ ਗਿਆ ਉਹਦਾ ਨਾਂ ਅਲਾਦੀਨ ਅਲਾਦੀਨ ਰਤਨ ਸਿੰਘ ਤੂੰ ਬਣਿਆ ਅਲਾਦੀਨ ਅਲਾਦੀਨ ਉਹਦੀ ਜਿਹੜੀ ਨਸਲ ਗਾਂ ਉਹ ਅੱਜ ਵੀ ਪਿੰਡ ਰੰਧਾਵੇ ਵਿਚ ਹੱਸ ਵਸ ਰਹੀ ਅੱਛਾ ਜੀ ਅੱਛਾ ਠੀਕ ਠੀਕ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਰੰਧਾਵੇ ਜੱਟਾਂ ਦਾ ਪਿੰਡ ਤੁਸੀਂ ਗੱਲ ਅੱਛਾ
फिर इस तरह ही बाकी झूर सन माशे मेक झूर मुल लखरी दो घर सा झूर अच्छा तुम तो फिर सब कुछ जानते हां मैं तो ऐसे ना पूरी तैयारी च आया झूर घर सन मुल खरीद लैन अच्छा उन्हें भी ना ले लो मोटे मोटे बंदे एक वीरू ही वीरू अच्छा एक ना वीरू ही एक ना प्यारा एक मेनु भूल गया त्रै भरा सन एक ना संत राम सी अच्छा वो भी दो घर सन एक ना होर सी कुछ हूं मुल्त लंघ गई ने जी बड़ा 75 साल बाबा जी गुजर अच्छा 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 बाबा जी बाबा तुहाडे जेड़े लगे लाने सन अपने शरीके चो चाचिया बाबिया चो उधर इंडिया टुर गए ओ मेरी गल बात हुई अपना चाचू होर उन्होंने दसिया कि अमृतसर हां जी कपूतली मोहल्ला से उथे कुछ जी बैठे फिर उथो मूव कर गए दिल्ली ਕਿਉਂਕਿ ਜਗ੍ਹਾ ਲਈ ਸੀ ਤੁਸੀਂ ਕਿੰਨੀ ਵਾਰੀ ਗਏ ਆਪਣੇ ਅਜ਼ੀਜ਼ਾਂ ਨੂੰ ਮਿਲਣ ਵਾਸਤੇ ਮੈਂ ਗਿਆ ਮੈਂ ਦੋ ਵਾਰੀ ਅੱਛਾ ਕਿਹੜੀ ਕਿਹੜੀ ਸਨ ਚ ਭਲਾ ਮੈਨੂੰ ਸੰਦ 84 ਦੇ ਵਿਚ ਮੈਂ ਰਿਹਾ ਉਥੇ 3 ਮਹੀਨੇ ਅੱਛਾ ਤੇ ਇੱਕ ਦਿੱਲੀ ਮੈਂ ਰਿਹਾ ਵਾ 35 ਦਿਨ ਠੀਕ ਹੈ ਠੀਕ ਹੈ ਦੋ ਵਾਰੀ ਹੱਜ ਵੀ ਕਰਕੇ ਆਇਆ ਹਰਿਦੁਆਰ ਗਏ ਸੀ ਜਿਵੇਂ ਤੁਸੀਂ ਹਰਿਦੁਆਰ ਫਿਰ ਹੱਜ ਕਰਕੇ ਤੇ ਉਥੋਂ ਇਜਾਜ਼ਤ ਲੈ ਕੇ ਦਫ਼ਤਰ ਤੋਂ ਠੀਕ ਉਹਨਾਂ ਨੇ ਇਜਾਜ਼ਤ ਦੇ ਉਹਨਾਂ ਕਹਿ ਠੀਕ ਹੈ ਤੁਸੀਂ ਪਾਕਿਸਤਾਨ ਤੋਂ ਆਏ ਜਾਓ ਤੁਸੀਂ ਅੱਛਾ ਬੜਾ ਅੱਛੇ ਤਰੀਕੇ ਨਾਲ ਉਹਨਾਂ ਵੀ ਸਾਡਾ ਬੜੀ ਇੱਜ਼ਤ ਕੀਤੀ ਹੋਰ ਇਹਨਾਂ ਵੀ ਜਨਾਬ ਆਪਣਾ ਬਹੁਤ ਜ਼ਿਆਦਾ ਸਾਨੂੰ ਕੋਈ ਮੁਸ਼ਕਿਲ ਨਹੀਂ ਪੇਸ਼ ਆਈ ਅੱਜ ਤੱਕ ਆਪਣੀ ਫੈਮਿਲੀ ਚ ਕਿਸੇ ਦੀ ਡੈਥ ਹੋ ਜਾਂਦੀ ਖੁਦਾ ਨਾ ਖਾਸਤਾ ਮਤਲਬ ਜਿਹੜਾ ਦੁਨੀਆਂ ਤੇ ਆਇਆ ਉਹਨੇ ਇੱਕ ਨਾ ਇੱਕ ਦਿਨ ਜਾਣਾ ਅਸਥੀਆਂ ਆਪਣਾ ਹੁੰਦੀਆਂ ਨੇ ਫੁੱਲ ਵਗੈਰਾ ਤੁਸੀਂ ਜਦ ਫਿਰ ਉੱਥੇ ਇੰਡੀਆ ਤੁਸੀਂ ਜਾਈਏ ਅਸੀਂ ਆਪਣਾ ਇੱਥੇ ਕਬਰਸਤਾਨ ਬਣਾਈ ਹੈ ਜਿੱਥੇ ਮਾਤਾ ਰਾਣੀ ਹੈ ਨਾ ਅਸੀਂ ਕਬਰਸਤਾਨ ਬਣਾਈਏ ਇੱਥੇ ਅਸੀਂ ਆਪਣਾ ਦਫ਼ਨ ਕਰ ਦਿੰਦੇ ਹਾਂ ਇੱਥੇ ਬਾਰਲੇ ਤਕਰੀਬਨ ਦਾ ਪਿੰਡ ਸਾਡੇ ਨਾਲ ਆਉਂਦਾ ਬੜੇ ਅੱਛੇ ਤਰੀਕੇ ਨਾਲ ਆਉਂਦਾ ਜਨਾਬ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ ਅਸੀਂ ਕਿਉਂ ਆਖੀਏ ਸਾਨੂੰ ਬਹੁਤ ਜ਼ਿਆਦਾ ਪਿਆਰ ਆਪਣਿਆਂ ਨਾਲੋਂ ਸਕਿਆਂ ਨਾਲੋਂ ਵੀ ਬਹੁਤਾ ਪਿਆਰ ਕਰਦੇ ਨੇ ਲੋਕ ਫਿਰ ਮਾੜਾ ਸਮਝ ਕੇ ਕਰਦੇ ਨੇ ਜੀ ਜੀ ਕੱਲਾ ਸਮਝ ਕੇ ਕਰਦੇ ਨੇ ਮਤਲਬ ਦੁੱਖ ਸੁੱਖ ਚ ਤੁਹਾਡੇ ਨਾਲ ਵਿਆਹ ਸ਼ਾਦੀ ਹੋਵੇ ਸਾਡਾ 500-600 ਬੰਦਾ ਹੋ ਜਾਂਦਾ 500-600 ਬੰਦਾ ਠੀਕ ਠੀਕ ਫਿਰ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਵਾਂਗਾ ਬਾਬਾ ਜੀ ਆਪਣੇ ਉਸ ਵੇਲੇ ਪਿੰਡ ਦੇ ਵਿਚ ਕੋਈ ਐਸਾ ਬੰਦਾ ਹੋਇਆ ਜਿਹੜਾ ਉਹ ਬ੍ਰਿਟਿਸ਼ ਆਰਮੀ ਦੇ ਵਿਚ ਸੀ ਪੜਿਆ ਲਿਖਿਆ ਸੀ ਬੰਦਾ ਕੋਈ ਪੜਿਆ ਲਿਖਿਆ ਘਰਾਣਾ ਵੱਜਦਾ ਹੈ ਮੁਸਲਮਾਨਾਂ ਚੋ ਜਾਂ ਸਿੱਖਾਂ ਚੋ ਜਾਂ ਬ੍ਰਾਹਮਣਾਂ ਚੋ ਹੁੰਦਾ ਨਾ ਜੀ ਯਾਰ ਫਲਾਣਾ ਬਹੁਤ ਟੈ ਬੰਦਾ ਹੋਏ ਸਭ ਪਹਿਲਾਂ ਤੁਹਾਡੇ ਦੌਰ ਚ ਗੱਲਾਂ ਕਰਦਾ ਯਾਰ ਬੜਾ ਪੜਿਆ ਲਿਖਿਆ ਬੰਦਾ ਹੈ ਸੀ ਕੋਈ ਬੰਦਾ ਇਦਾਂ ਅੱਛਾ ਸਰਦਾਰ ਮੋੜ ਸਿੰਘ ਉਹਦਾ ਨਾਮ ਉਹ ਜਿਹੜਾ ਚੌਧਰੀ ਚੌਧਰੀ ਤੇ ਉਡਵਾਉਂਦੇ ਨੇ ਸਰਦਾਰ ਹੀ ਮੂਲ ਸਿੰਘ ਸੀ ਉਹ ਪੜਿਆ ਸੀ ਉਹ ਤੁਹਾਨੂੰ ਦੱਸਿਆ 6 ਮਹੀਨੇ ਬੰਦਾ ਉਹਨੂੰ ਬੰਨਣ ਦਾ ਹੁਕਮ ਸੀ ਆਨਰੀ ਮੈਜਿਸਟ੍ਰੇਟ ਸੀ ਉਹ ਮੁੜ ਕੇ ਆਪਣਾ ਉਹਨੇ ਜੋ ਕਰਨਾ ਕਰਨਾ ਜੇ ਕਿਸੇ ਮਾੜੇ ਦਾ ਜਾਂ ਕਿਸੇ ਤਗੜੇ ਦਾ ਘਰ ਵੀ ਉਹਨੇ ਜਾਣਾ ਤੇ ਸਾਰੇ ਉਹ 12 ਕੋਮਾਂ ਤੱਕ ਚੋਰੀ ਹੁੰਦੀ ਸੀ ਉਹਦੇ ਜੁੰਮੇ ਲੱਗਦੀ ਸੀ ਠੀਕ ਹੈ ਉਹ ਆਖਦਾ ਮੇਰੇ ਬੰਦੇ ਨੇ ਨਹੀਂ ਚੋਰੀ ਲਾਈ ਤੇ ਉਸੇ ਵੇਲੇ ਗੌਰਮੈਂਟ ਉਹਨੂੰ ਛੱਡ ਲਈ ਠੀਕ ਨਾ ਉਹ ਮਸ਼ਹੂਰ ਹੈ ਮਸ਼ਹੂਰ ਬੰਦੇ ਸਰ ਠੀਕ ਤੇ ਪਿੰਡ ਵਿਚ ਉਂਝ ਕਿਤੇ ਕੋਈ ਚੰਗੀ ਮਾੜੀ ਹੋ ਜਾਣੀ ਤੇ 16 ਸਫਾਈ ਵੀ ਕਰਾ ਦੇਣੀ ਉਹਦਾ ਆਖਿਆ ਤੂੰ 6 ਮਹੀਨੇ ਬੰਦਾ ਬੰਨਣ ਦਾ ਹੁਕਮ ਸੀ ਠੀਕ ਠੀਕ ਤੁਸੀਂ ਸਕੂਲ ਜਾਂਦੇ ਰਹੇ ਨਹੀਂ ਜਾਂਦਿਆ ਅੱਛਾ ਮੈਂ ਤਾਂ ਸਕੂਲ ਵੇਖੇ ਨੀ ਜੇ ਸਕੂਲ ਜਾਂਦਾ ਹਾਂ ਤੇ ਫੇਰ ਬੜੇ ਫਾਸ ਆ ਮੇਰੇ ਵਾਸਤੇ ਅੱਛਾ ਚਲੋ ਕੋਈ ਤੇ ਜੇਕਰ ਸਕੂਲ ਹੈ ਇਸ ਇਲਾਕੇ ਦੇ ਵਿਚ ਪਿੰਡ ਚ ਪ੍ਰਾਇਮਰੀ ਉਹਦੇ 4ਵੀਂ ਜਮਾਤ ਤੱਕ ਪ੍ਰਾਇਮਰੀ ਹੁੰਦਾ ਹੈ ਤੇ ਵੱਡਾ ਸਕੂਲ ਤੁਹਾਨੂੰ ਕਿੱਥੇ ਲੱਗਦਾ ਹੈ ਵੱਡਾ ਸਕੂਲ ਇੱਥੇ ਲੱਗਦਾ ਹੈ ਪਸਰੂਰ ਪਸਰੂਰ ਅੱਛਾ ਪਸੂਰ ਇਸ ਪਿੰਡ ਦੀ ਕਿੰਨਾ ਜੀ 4 ਕੋ ਅੱਛਾ 10 ਕਿਲੋਮੀਟਰ ਬਾਕੀ ਉਹਦੇ ਤਾਂ ਬਾਬਾ ਜੀ ਪੈਦਲ ਹੀ ਲੋਕ ਸਫ਼ਰ ਕਰਦੇ ਆ ਬਸਾਂ ਨਹੀਂ ਜਾਂਦੇ ਹੁੰਦੇ ਗੱਡੀਆਂ ਤੇ ਬਣੀਆਂ ਨੇ ਜੇ ਕੱਲ ਸਾਡੇ ਵੇਖਣ ਦੇ ਵਿਚ ਨਹੀਂ ਤੇ ਪੈਦਲ ਹੀ ਜਾਣਾ ਸਿਆਲਕੋਟ ਵੀ ਪੈਦਲ ਹੀ ਠੀਕ ਹੈ ਤੁਹਾਡੀ ਕੋਈ ਇਬਾਦਤਗਾਹ ਹੈ ਸੀ ਪਾਕਿਸਤਾਨ ਬਣਨ ਤੋਂ ਪਹਿਲੇ ਮੰਦਰ ਪਿੰਡ ਚ ਹੈ ਸੀ ਕੋਈ ਪਿੰਡ ਚ ਹੈ ਸੀ ਪਰ ਉਹ ਢਾ ਛੜਿਆ ਅੱਛਾ ਠੀਕ ਠੀਕ ਉਹ ਕਿਹੜੀ ਬਾਈ ਸੀ ਉਹ ਪਿੰਡੋਂ ਇਸੇ ਪਾਸੇ ਹੀ ਇਹਦਾ ਨਾਂ ਕੀ ਹੈ
गुठ लगती है की ए ना ही दखन बना पहाड़ बना नहीं नहीं पहाड़ ते चल जाता है इथे ही गुठ अच्छा ते गुरुद्वारा भी है गुरुद्वारा है सी पर वेलियां बना छड़ियां लोगों ने उदो ही ईटा पुट छड़ियां नहीं मैं तो दूसरी गल मस्जिद भी है सी यानी ऐसा पिंड सी कि जिथे उस वेले पाकिस्तान बनने तो पहले गुरुद्वारा भी सी मंदिर भी सी ते मस्जिद भी है सी हैना उदो सिर्फ दो ही सन हुण ते घर घर ने हुण ते साडे छे ने पंज मस्जिद हुण ते ज्यादा बन गए ना उदो मतलब दो सन एदे नेड़े नाल लगदे पिंड ने गुआंढी पिंड ने उन्हां दे नाम इक वारी लिख लो ਉਹਨਾਂ ਦਾ ਹੁਣ ਇਹ ਜਦਾਲਾ ਲਾ ਲੋ ਡੁਗਰੀ ਲਾ ਲੋ ਕਮਾਲਾ ਲਾ ਲੋ ਦਵੇਰੇ ਲਾ ਲੋ ਆਪਣਾ ਇਹਦਾ ਨਾਂ ਕੀ ਹੈ ਜੱਖੜ ਲਾ ਲੋ ਜੱਖੜਾ ਤੋਂ ਬਦਾਲੀ ਲਾ ਲੋ ਪੂਰਬ ਲਾ ਲੋ ਉਹ ਤੋਂ ਇਹਦਾ ਨਾਂ ਕੀ ਹੈ ਕਰਨਾਲੀ ਆ ਜਾ ਤੇ ਫੇਰ ਅੱਗੇ ਆ ਜਾਂਦਾ ਨੰਗਲ ਫੇਰ ਕਾਲੇ ਚੱਕ ਬੰਨ ਟੋਰੀਆਂ ਵਾਲਾ ਗੋਦਾ ਇਹ ਆਪਣਾ ਫੇਰ ਮੁੜ ਕੇ ਕਾਲੂ ਵਾਲੀ ਆ ਜਾਂਦੀ ਹੈ ਕਾਲੂ ਵਾਲੀ ਸਾਧਾਂ ਵਾਲੀ ਆ ਜਾਂਦੀ ਹੈ ਅੱਗੇ ਆਪਣਾ ਪਰੋਜ ਕੇ ਨਾਂਗਰੇ ਆ ਜਾਂਦੇ ਨੇ ਇਸ ਤਰ੍ਹਾਂ ਬਾਬੇ ਦੀ ਕੋਲੀ ਇਸ ਤਰ੍ਹਾਂ ਚਾਰ ਫੇਰੇ ਠੀਕ ਹੈ ਠੀਕ ਹੈ ਠੀਕ ਹੈ ਅੱਛਾ ਬਾਬਾ ਜੀ ਇਹ ਤੁਹਾਡੇ ਕੋਲ ਸਵਾਲ ਮੈਂ ਹੋਰ ਕਰਨ ਲੱਗਾ ਵਾ ਇਹ ਹਕੀਕਤ ਹੈ ਇਸ ਚੀਜ਼ ਦਾ ਮੈਨੂੰ ਪਤਾ ਵੇ ਕਿ ਜਿਹੜੇ ਲੋਕ ਰਹਿ ਗਏ ਨਾ ਇੱਥੇ ਸਨ 47 ਵੇਲੇ ਚਾਹੇ ਉਹ ਸਿੱਖ ਲੋਕ ਸਨ ਚਾਹੇ ਉਹ ਹਿੰਦੂ ਲੋਕ ਸਨ ਕਿਉਂਕਿ ਉਹਨਾਂ ਦੇ ਜ਼ਿਆਦਾ ਜ਼ਿਆਦਾ ਜਿਹੜੀ ਤਦਾਦ ਸੀ ਉਧਰ ਟੁੱਟ ਗਈ ਫਿਰ ਉਹਨਾਂ ਨੂੰ ਨਾ ਆਪਣੇ ਰਿਸ਼ਤੇ ਕਰਨ ਕਰਾਉਣ ਦੇ ਵਿੱਚ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਹ ਕੋਈ ਗੱਲ ਲੁਕੀ ਛੁਪੀ ਨਹੀਂ ਕਰ ਰਹੇ ਤੇ ਇਸੇ ਤਰ੍ਹਾਂ ਹੀ ਤੁਹਾਨੂੰ ਵੀ ਇਸ ਤਰ੍ਹਾਂ ਇਹੋ ਜਿਹੀ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਔਰ ਆਪਣੀਆਂ ਰਿਸ਼ਤੇਦਾਰੀਆਂ ਕਿੱਥੇ ਕਿੱਥੇ ਨੇ ਇਸ ਵੇਲੇ ਮੌਕਿਆ ਸਾਡੀਆਂ ਰਿਸ਼ਤੇਦਾਰੀਆਂ ਨੇ ਨਕਵਾਲ ਅੱਛਾ ਫੇਰ ਆਪਣਾ ਬਨਾਲ ਨਕਵਾਲ ਕੀ ਰਿਸ਼ਤੇਦਾਰੀ ਤੁਹਾਡਾ ਵੱਡਾ ਬੱਚਾ ਵਿਆਹਿਆ ਉੱਥੇ ਉੱਥੇ ਦੋ ਤਿੰਨ ਬੱਚੇ ਵਿਆਹੇ ਨੇ ਅੱਛਾ ਇੱਕ ਮੰਗਿਆ ਤੇ ਦੋ ਤਿੰਨ ਵਿਆਹੇ ਨੇ ਠੀਕ ਹੈ ਫੇਰ ਆਪਣਾ ਇਹਦਾ ਨਾਂ ਕੀ ਹੈ ਚਬਾਰੇ ਮੈਂ ਆਪ ਵਿਆਹਿਆ ਸਾਂ ਅੱਛਾ ਚਬਾਰੇ ਤੁਹਾਡਾ ਸਹੁਰਾ ਪਿੰਡ ਚਬਾਰਾ ਚਬਾਰਾ ਅੱਛਾ ਜੀ ਉੱਥੇ ਅੱਜ ਵੀ ਘਰ ਹੈ ਨਾ ਆਏ ਸਨ ਹੁਣੀ ਆਏ ਉੱਥੇ ਘਰ ਹੀ ਸਨ ਬੈਠੇ ਅੱਛਾ ਤੇ ਮੁੜ ਕੇ ਬਾਅਦ ਆਪਣਾ ਇੱਥੇ ਸਰਗੋਧ ਦੇ ਬੰਗਲੇ ਵਿਆਹ ਇੱਕ ਠੀਕ ਹੈ ਫੇਰ ਇੱਥੇ ਇੱਕ ਜੋਈਆਂ ਵਾਲਾ ਪਿੰਡ ਉੱਥੇ ਵਿਆਹ ਠੀਕ ਹੈ ਠੀਕ ਹੈ ਤੇ ਹੁਣ ਤੇ ਰਿਸ਼ਤੇਦਾਰ ਬਥੇਰੇ ਨੇ ਭਾਈ ਦੂਸਰਾ ਮੰਗੇ ਨੇ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਰੱਬ ਚਾਹੇ ਬੜੀ ਸੋਹਣੀ ਜ਼ਿੰਦਗੀ ਗੁਜ਼ਾਰਨ ਡੇ ਪਤਾ ਲੱਗ ਰਿਹਾ ਅੱਗੇ ਪਿੱਛੇ ਮਤਲਬ ਰੌਣਕ ਹੁਣ ਗੱਲ ਪਤਾ ਇਹ ਭਲਿਆ ਲੋਕੋ ਵਕਤ ਗਿਆ ਉਹ ਲੰਘ ਅੱਗੇ ਕਿਸੇ ਦਾ ਕੀ ਪਤਾ ਮੈਂ ਮੇਰੇ ਤੇ ਬਣ ਗਏ ਸੀ ਪਰਸੋਂ ਚੌਥ ਤੇ ਮੈਂ ਬੱਚਿਆਂ ਨੂੰ ਇਹ ਗੱਲ ਆਖੀ ਭਲਿਓ ਲੋਕੋ ਇੱਕ ਮੇਰੀ ਗੱਲ ਸੁਣ ਲਵੋ ਮੈਂ ਤੇ ਉਮਰ ਲਈਏ ਖਾ ਇੱਕ ਤੇ ਦੀਨ ਨਾ ਛੱਡਿਓ ਤੇ ਇੱਕ ਕਿਸੇ ਨਾਲ ਲੜਿਓ ਨਾ ਮੈਨੂੰ ਬਹੁਤੀ ਬਣ ਗਏ ਮੇਰੇ ਦੋਵਾਂ ਲੱਤਾਂ ਤੇ ਫਰਜ ਗਿਰ ਗਿਆ ਹਾਂਜੀ ਹਾਂਜੀ ਗੱਲ ਇਹ ਵਕਤ ਦਾ ਤੇ ਪਤਾ ਕੋਈ ਨੀ ਕਿਹੜੇ ਵੇਲੇ ਤੁਰ ਜਾਣਾ ਪਰ ਮੈਨੂੰ ਬੜੀ ਵਾਰੀ ਹੋਏ ਹਰਕਤਾਂ ਹੋਈਆਂ ਸਨ ਪਰ ਉਹਨੂੰ ਆ ਮਜਬੂਰ ਹੋਈ ਆ ਜਿਹੜੀ ਪਰਸੋਂ ਚੌਥ ਬਣੀ ਆ ਜੀ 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 ਹਾਂਜੀ ਉਹ ਗੱਲ ਸਾਨੂੰ ਅਸੀਂ ਪਾਕਿਸਤਾਨ ਚ ਰਹਿੰਦੇ ਆ ਤਾਂ ਨਿੰਮ ਖਾਣੇ ਤੇ ਗੀਤ ਗਾਉਂਦੇ ਆ ਸਾਡੇ ਵਾਸਤੇ ਇਹੋ ਹੀ ਭਲਾ ਸਾਨੂੰ ਹੋਰਨਾਂ ਨਾਲ ਕੋਈ ਏਡਾ ਸਾਨ ਨਹੀਂ ਕਿਸੇ ਮੁਲਕ ਨਾਲ ਜੀ ਜੀ ਤੇ ਸਾਨੂੰ ਤੇ ਇਹਦੇ ਨਾਲ ਹੀ ਹੈ ਤੇ ਸਾਡਾ ਇਹ ਲੋਕ ਜਿਹੜੇ ਨੇ ਬਹੁਤ ਹੀ ਚੰਗੇ ਨੇ ਬਹੁਤ ਬਹੁਤ ਸੋਹਣਾ ਭਰਾਵਾਂ ਨਾਲੋਂ ਸਾਨੂੰ ਅਸੀਂ ਇੱਕ ਵਾਰ ਆਵਾਜ਼ ਮਾਰੀ ਆ ਤੇ 10 ਬੰਦੇ ਸਾਡੇ ਇੱਕ ਆਵਾਜ਼ ਤੇ ਆ ਜਾਂਦੇ ਠੀਕ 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 ਤੁਹਾਡੇ ਨਾਨਕੇ ਕਿੱਥੇ ਸਨ ਇਹ ਨੀ ਗੱਲ ਤੁਸੀਂ ਦੱਸੀ ਨਾਨਕੇ ਸਾਡੇ ਸਨ ਇੱਥੇ ਕੀ ਆ ਪਸਰੂਰ ਦੇ ਨਾਲ ਉਹਦੇ ਸਿਆਲਕੋਟ ਦੇ ਉਰਾ ਨਹੀਂ ਨਹੀਂ ਦਬੁਰਜੀ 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 ਮਲੀਆਂ ਦਬੁਰਜੀ ਮਲੀਆਂ ਠੀਕ ਅੱਛਾ ਨਾਨਕੇ ਸਨ ਵਾਹ ਜੀ ਵਾਹ ਠੀਕ ਇਹਨਾਂ ਦੇ ਨਾਨਕੇ ਨੇ ਚਬਾਰੇ ਠੀਕ ਮੁੰਡਿਆਂ ਦੇ ਸਹੀ ਹੈ ਸਹੀ ਹੈ ਤੇ ਜਿਹੜੇ ਤੁਹਾਡੇ ਨਾਨਕੇ ਪਾਸਿਓ ਸਨ ਮਾਮੇ ਤੁਹਾਡੇ ਤੁਹਾਡੀਆਂ ਮਾਸੀਆਂ ਉਹ ਵੀ ਉੱਧਰ ਟੁਰ ਗਏ ਨਹੀਂ ਉਹਨਾਂ ਬਾਰੇ ਫਿਰ ਤੁਹਾਡੀਆਂ ਅੰਮਾ ਜੀ ਯਾਦ ਕਰਦੇ ਸਨ ਆਪਣੀਆਂ ਭੈਣਾਂ ਨੂੰ ਆਪਣੇ ਭਰਾਵਾਂ ਨੂੰ ਤੁਹਾਨੂੰ ਪਤਾ ਸੀ ਕਿੱਥੇ ਜਾ ਕੇ ਬੈਠੇ ਇੰਡੀਆ ਕਿਹੜੇ ਪਾਸੇ ਕਿਹੜੇ ਏਰੀਏ ਚ ਉਹਨਾਂ ਦਾ ਹੁਣ ਨਾਨਕਿਆਂ ਦਾ ਤੇ ਪਤਾ ਕੋਈ ਨੀ ਇਹ ਤੇ ਸਾਡੇ ਤੇ ਬੈਠੇ ਸਨ ਇੱਥੇ ਅੰਮ੍ਰਿਤਸਰ ਸੇ ਅੰਮ੍ਰਿਤਸਰੋਂ ਫਿਰ ਹੌਲੀ ਹੌਲੀ ਗਾਂ ਬਟਾਲੇ ਚਲੇ ਗਿਆ ਕੋਈ ਆਪਣਾ ਇਲਾਕੇ ਚ ਚਲੇ ਗਿਆ ਪੁੱਪੋ ਬਟਾਲੇ ਹੁੰਦੀ ਸੀ ਅੱਛਾ ਬਟਾਲਾ ਤਾਏ ਦਾ ਬੇਟਾ ਆਪਣਾ ਲੁਧਿਆਣੇ ਹੁੰਦਾ ਅੱਛਾ ਉਸ ਤੋਂ ਬਾਅਦ ਤਾਏ ਦੀ ਬੇਟੀ ਹੈ ਲੁਧਿਆਣੇ ਠੀਕ ਹੈ ਹਾਂਜੀ ਫਿਰ ਜਲੰਧਰ ਆਪਣਾ ਇੱਕ ਸਾਡੇ ਪੁੱਪੋ ਸੀ ਸਾਡੇ ਨਾਲ ਜੀ ਚੌਰ ਜਿਹੜੇ ਨੇ ਸਾਡੇ ਬਹੁਤ ਹੀ ਚੰਗੇ ਨੇ ਇਹ ਐਵੇਂ ਪਿਆ ਆਖੀਏ ਦਿਨ ਲਿਹਾਰ ਹੁੰਦਾ ਸਾਨੂੰ ਪਿੰਡੋਂ
ਦੱਸਣ ਵਾਸਤੇ ਇੱਥੇ ਆਉਂਦੇ ਨੇ ਸਾਡੇ ਡੇਰੇ ਤੇ। ਠੀਕ ਹੈ, ਮੁਬਾਰਕਬਾਦ ਵੀ ਦਿੰਦੇ ਨੇ ਸਾਨੂੰ, ਮੁਬਾਰਕਾਂ ਦਿੰਦੇ ਨੇ, ਅਸੀਂ ਕਿਉਂ ਆਖੀਏ ਨਹੀਂ ਆਪਣਾ ਉਹਨਾਂ ਨੇ ਮੁਬਾਰਕ ਹੁਣ ਵਿਸਾਖੀ ਆਈ ਹੈ ਤੇ ਉਹਨਾਂ ਨੇ ਗੱਲ अच्छे बुरे लोग ना मुआशरे का हिस्सा होंगे ने, अच्छे और चंगे लोग चंगे हर जगह पाए जाते अच्छे ने। असी घर भी हुण भी अहीं घर ही गल्लां करदे आ, ओह साडे कोल बड़ा तगड़ा बंदा है, इस मौके उहनूं सरमाए दा पता नहीं ते जमीन दा भी पता नहीं ते दूसरा इह गल पुत्तर उहदे सारे कारोबार ते लगे ने, उहने विचेचे आउणा साइकल इस लै के ते जिहड़े कोल ने इत्थे साडे गुआंढी उहने आखणा तैनूं की तकलीफ होई, उहने आखे तुहानूं की आवाज आ रही है, असीं ते इहनां नूं दसण वास्ते आउणे, इहनां दा दिहाड़ा नहीं जां इह नुकसान नहीं। हां जी जी जी, पहले अच्छा, ए जेडे त्योहार ने अपना चाचू बूटा जी थोड़े गल करांगा, जिदा दिवाली आ गई है ना, होली आ गई, ए तुसी सेलिब्रेट अपने पिंड च अपने घर च अपने घर च मंदिर बनाए ने, असि सानू किसे को डाह थोड़ी है, सही है, अपने सब बच्चियां पढ़ लिया ने, अपने व्रत रख लिया ने, पूजा पाठ कर ले, अपने पूजा पाठ सारे करदे ने, अपने घर दे विच अपना कमरा लाला लाला बनाया, अठ दिन अपना बारह महीने जगदा रहा अपना साडा, वाह जी वाह, ये केड़ी कुछ है हुण ते अपने घर दे चार बंदे ने मंदिर बनाए ने, अच्छा जी, अपने इंडिया च लिया तस्वीर ओ रखिया ने, नाल पढ़ाई कर पढ़ाई बच्चिया साडिया ने जेडिया अठ अठ सात सात साल दिया लिया ने, उधरों उर्दू च लिखिया ने गीता, ठीक है, मेरी बीवी ने हिंदी आली गीता लिया सी, दिल्ली तो आई, दिल्ली तो पढ़ी, जेडिया नूहां मेरिया ने उन्हां ने वर्त रखना ते सवेरे एक एक गिलास पानी दुध ते एक एक सेब खाना, जदों अपना रात नूं तारे चढ़ जाने ने सारे शमान दे उत्ते ते फिर उन्हां ने रोजा खोलना। ते साडे आइन दे विच वी एक हर मतलब के मजहब दा थेड़ा बंदा वी आजाद है, ਉਹਨੂੰ ਫੁੱਲ ਅਖਤਿਆਰ ਇਹਨੂੰ ਫੁੱਲ ਹੱਕ ਹਾਸਲ ਹੈ ਕਿ ਆਪਣੀ ਆਜ਼ਾਦੀ ਨਾਲ ਆਪਣੀ ਜਿਹੜੀ ਮਜ਼ਹਬੀ ਰਸਮਾਂ ਨੇ ਰਿਵਾਜ ਨੇ ਇਹਨਾਂ ਨੂੰ ਉਹ ਆਪਣਾ ਸੈਲੀਬ੍ਰੇਟ ਕਰ ਸਕਦਾ ਹੈ। ਠੀਕ ਹੈ ਬਾਬਾ ਜੀ, ਜਦੋਂ ਟਾਈਮ ਆਇਆ ਵੇ ਤੁਸੀਂ ਵਿੱਚ ਇੱਕ ਗੱਲ ਕਰ ਗਏ ਕਿ ਜਦੋਂ ਟਾਈਮ ਆਇਆ ਅਸੀਂ ਵੀ ਤੁਰ ਕੇ ਵਾਗੇ ਬਾਰਡਰ, ਥੋੜੀ ਗੱਲ ਨਾ ਪਿੰਡ ਵਿੱਚ ਕੀ ਬਣਿਆ ਬਾਹਰੋਂ, ਜਿੱਦਾਂ ਤੁਹਾਨੂੰ ਪਤਾ ਨਾ ਮਾਰ ਧਾੜ ਸ਼ੁਰੂ ਹੋ ਗਈ, ਲੋਕ ਲੁੱਟ ਕੁੱਟ ਕਰਨ ਵਾਲੇ ਆ ਗਏ, ਕੀ ਬਣਿਆ ਪਿੰਡ ਤੁਸੀਂ ਜਦੋਂ ਛੱਡਿਆ ਵੇ ਉਦੋਂ ਕੀ ਪਿੰਡ ਚ ਅੱਗ ਛੱਗ ਵੀ ਲੱਗੀ, ਮਾਰ ਧਾੜ ਵੀ ਹੋਈ ਇੱਥੇ ਉਸ ਦੌਰਾਨ ਦੇ ਵਿਚ ਇੱਥੇ ਬਾਬਾ ਜੀ ਮਾਰੇ ਗਏ ਸਨ। ਅੱਛਾ, ਤੇ ਅਸੀਂ ਤੇ ਬਾਅਦ ਗਏ ਉਦੋਂ ਅਸੀਂ ਆਪਣੇ ਪਿੰਡ ਹੀ ਸਾਂ, ਨਹੀਂ ਤੁਸੀਂ ਤੇ ਜਦੋਂ ਅਮਨ ਸ਼ਾਂਤੀ ਹੋ ਗਈ ਫਿਰ ਇੱਥੇ ਸਾਡੇ ਮਕਾਨਾਂ ਦਾ ਗਿਣਿਆ ਨੇ ਜਾਂਦੇ, ਇੱਥੇ ਸਬਜ਼ੀਆਂ ਵਾਲੇ ਨਸ ਆਉਂਦੇ ਹਨ ਪਿੰਡ ਅਸੀਂ ਵੇਚ ਲਈਏ, ਤੇ ਅਸੀਂ ਇੱਥੇ ਮਕਾਨਾਂ ਚ ਰਹਿੰਦੇ ਹਾਂ ਤੇ ਕਦੀ ਕਮਾਦਾਂ ਚ ਜਾਵੜਨਾ, ਕਦੀ ਬਾਜਰਿਆਂ ਚ ਜਾਵੜਨਾ, ਠੀਕ ਹੈ, ਤੇ ਉਹ ਤੇ ਵਕਤ ਲੰਘ ਗਿਆ ਤੇ ਉਹ ਫਿਰ ਲਾਹੌਰ ਅਸੀਂ ਬਾਅਦ ਗਏ ਆ। ਅੱਛਾ, ਬਾਦ ਆਉਂਦੇ ਨੇ ਤਾਰੂ ਰੋੜਦੇ ਆਉਂਦੇ ਨੇ ਤੇ ਭੂਮੀ ਜਿਹੜੇ ਨੇ ਵੱਜਦੇ ਆਉਂਦੇ ਨੇ, ਜਦੋਂ ਪਾਣੀ ਚ ਨੀ ਵੜਨਾ ਤੇ ਉਹਨੇ ਰੁੜਨਾ ਕਰ ਲਈ, ਉਹ ਜਿਹੜਾ ਤਾਇਆ ਮੇਰਾ ਸੀ ਉਹ ਸੀ ਕੋਈ ਹੁਸ਼ਿਆਰ ਚਲਾਕ ਤੇ ਕੋਈ ਉਸ ਤਰ੍ਹਾਂ ਦਾ ਆਂਦਾ, ਅਸੀਂ ਇਸ ਤਰ੍ਹਾਂ ਨੀ ਜਾਣਾ ਤੇ ਅਸੀਂ ਇਸ ਤਰ੍ਹਾਂ ਚਲੇ ਜਾਵਾਂਗੇ, ਤੇ ਉਹ ਫੇਰ ਮੁੜ ਕੇ ਉਥੋਂ ਜਵਾਬ ਹੋ ਗਿਆ ਤੇ ਅਸੀਂ ਆਪਣਾ ਬਹਿ ਗਏ ਆਪਣੇ ਘਰ, ਸਾਨੂੰ ਫਿਰ ਲੋਕਾਂ ਨੇ ਬੜਾ ਸਕੂਨ ਦਿੱਤਾ, ਉਹਨਾਂ ਆਖਿਆ ਕੀ ਐਵੇਂ ਜਾਣਾ ਜੇ ਰਿਪੋਰਟ ਇੱਥੇ ਆਪਣਾ ਕੀ ਕਰਨਾ ਜੇ। ਠੀਕ ਹੈ ਠੀਕ ਹੈ ਠੀਕ ਹੈ, ਤੁਹਾਡੀ ਹੋਸ਼ ਦੇ ਵਿੱਚ ਬਾਅਦ ਚ ਕੋਈ ਆਪਣਾ ਪਿੰਡ ਵੇਖਣ ਆਇਆ ਕਿਸ ਤਰ੍ਹਾਂ ਹੁਣ? ਅੱਜ ਕੱਲ ਤੁਹਾਨੂੰ ਪਤਾ ਲੋਕ ਬੜੇ ਸਰਦਾਰ ਆ ਰਹੇ ਨੇ, ਮਤਲਬ ਬਾਹਰ ਪਿੰਡਾਂ ਦੇ ਵਿੱਚ ਹਿੰਦੂ ਕਮਿਊਨਿਟੀ ਦੇ ਵੀ ਲੋਕ ਆ ਰਹੇ ਨੇ ਆਪਣੀ ਜਗ੍ਹਾ ਭੌਂ ਵੇਖਣ। ਸਰਦਾਰ ਦਾ ਭਤਰੀਆ ਆਇਆ ਸੀ, ਅੱਛਾ, ਇੱਕ ਕੁੜੀ ਆਈ ਸੀ, ਅੱਛਾ, ਉਹ ਕਿੰਨਾ ਵਿੱਚੋਂ ਸੀ? ਉਹਨਾਂ ਵਿੱਚ ਸਰਦਾਰ ਜਿਹੜਾ ਤੁਹਾਨੂੰ ਦੱਸਦੇ ਨੇ ਮੂਲ ਸਿੰਘ, ਅੱਛਾ, ਉਹਨਾਂ ਵਿੱਚੋਂ ਸੀ, ਅੱਛਾ, ਉਹਦੀ ਧੀ ਹੀ ਇੱਕ, ਹਾਂ, ਇੱਕ ਉਹਦਾ ਭਤਰੀਆ ਹੈ। ਠੀਕ ਹੈ, ਤੁਹਾਡੇ ਨਾਲ ਮੁਲਾਕਾਤ ਹੋਈ? ਨਹੀਂ, ਸਾਡੇ ਨਾਲ ਨਹੀਂ ਹੋਈ, ਮੈਂ ਕਿਤੇ ਗਿਆ ਸਾਂ ਤੇ ਮੈਨੂੰ ਪਤਾ ਲੱਗਾ, ਪਿਆ ਝੂਠ ਮਾਰੀਏ ਮੈਂ ਵੇਖਿਆ ਜਾਂ ਨਹੀਂ, ਉਹ ਬੰਦੇ ਜਿਹੜੇ ਵਡੇਰੇ ਸਨ ਉਹਨਾਂ ਨੂੰ ਉਹਨਾਂ ਸੱਦਿਆ ਸੀ, ਉਹਨਾਂ ਦਾ ਉਹ ਨਾਂ ਲੈਂਦੇ ਆ, ਉਹ ਕੁੜੀ ਜਿਹੜੀ ਸੀ ਸਰਦਾਰ ਮੂਲ ਸਿੰਘ ਦੀ। ਸਹੀ ਹੈ, ਇਸ ਵੇਲੇ ਪਿੰਡ ਰੰਧਾਵੇ ਦੀ ਜਿਹੜੀ ਚੁਦਰਾਹਟ ਹੈ ਜਾਂ ਜਿਹੜਾ ਨੰਬਰਦਾਰ ਹੈ ਉਹ ਕੌਣ ਹੈ? ਲੰਬੜਦਾਰ ਤੇ ਹੁਣ ਜੇ ਇੱਥੇ ਬੜੇ, ਅੱਛਾ, ਉਹ ਤੇ ਗੱਲ ਇਸ ਤਰ੍ਹਾਂ ਨੰਬਰਦਾਰੀ ਲੰਬੜਦਾਰ ਤੇ ਤਿੰਨ ਚਾਰ ਜੇ ਤੇ ਮੈਂ ਤੁਹਾਨੂੰ ਦੱਸ ਦੇਣਾ ਉਹਨਾਂ ਦਾ ਨਾਂ ਦੱਸ ਦੇਣਾ, ਤੇ ਇੱਥੇ ਚਦਰਾ ਜਿਹੜੀ ਹੁਣ ਯੂਸਫ ਗੁਜਰ ਹੈ, ਅੱਛਾ, ਤੇ ਮੈਂਬਰ ਹੈ ਉਹ,
अच्छा जी तो ओदी चंद्रा चलदी है ओदे भरा दा नाम की है अकबर अकबर अच्छा अच्छा ओ अगे अकबर चेयरमैन है चेयरमैन ठीक है ते उना ने मेनू साईयां दा अकलीती बनाया चेयरमैन मनो बनाया उना ने अच्छा नाल ठीक है अखां तो बगैर ही बनाता फिर साईयां ने भी होर यार लाया ए कला घर है ਤੁਸੀਂ ਇਹਨਾਂ ਨੂੰ ਕਿਉਂ ਬਣਾਤਾ ਉਹਨਾਂ ਆਖਿਆ ਕੱਲਾ ਘਰ ਤੇ ਹੈ ਪਰ ਜੇ ਇਹਨਾਂ ਦਾ ਸਾਥ ਦੇਈਏ ਤਾਂ ਹੋਰ ਕਿਨੂੰ ਦੇਈਏ ਠੀਕ ਬਾਬਾ ਜੀ ਕਰਤਾਰਪੁਰ ਵੀ ਤੁਸੀਂ ਗਏ ਉਹ ਵੀ ਵੇਖਿਆ ਜਿੱਠਿਆ ਅੱਛਾ ਉੱਥੇ ਕੋਈ ਆਏ ਸਾ ਆਪਣੇ ਚੀਜ਼ ਨਾ ਤਾਂ ਤੁਸੀਂ ਇਹਨਾਂ ਨੂੰ ਕਹਿਣਾ ਤੁਸੀਂ ਅਪਲਾਈ ਕਰਨ ਸਿੱਖ ਨਹੀਂ ਆਪਣਾ ਹਿੰਦੂ ਲੋਕ ਵੀ ਆ ਰਹੇ ਨੇ ਘੱਟ ਆਉਂਦੇ ਨੇ ਪਰ ਅਸੀਂ ਤਾਂ ਦੋ ਤਿੰਨ ਵਾਰੀ ਚਾਰ ਵਾਰੀ ਗਏ ਇੱਥੇ ਪੰਜੇ ਨਨਕਾਣੇ ਵੀ ਜਾਂਦੇ ਆ ਅੱਛਾ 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 ਠੀਕ ਹੈ अपना पंजा साहब ठीक ठीक चलो जी बहुत सोहनिया गल्लां कीतियां बाबा जी अपना खूह सी बामण आला एदी हल सी इसे तरह ही रंधावे पिंड दे जिहड़े होर खूह सन जिन्हां दे ना सन भैया किकर आला खूह वे जी ओ पिपली आला वे टाली आला वे मरदासा आला खूह अच्छा साडे नाल लगदा ओदों गुरदौरा आला खूह साडे नाल लगदा ठीक है ओदों बागा आला खूह साडे नाल लगदा ओदों गोरे आला खूह साडे नाल लगदा बारी ओनू खांदे नो खूह नू ओ भी साडे नाल लगदा इक लाइन दे उत्ते सारे खूह सन ते एस पासे खूह कोई नहीं सी इत्थे सिर्फ एक नाले आला खूह खवांदा सी अच्छा नाले आला खूह जिहड़ा आ ओ पहाड़ दी कोठ से खवांदा सी ते दूजे जिहड़े खूह सन ये साडा ही खूह खवांदा सी किस करके खूह ते से हन बेबा अठी दी अठी देनी खूह लवा दिंदे हन जिन्ने 100 गल्ला पैरी है ਉਹ ਕੋਈ ਘੱਟ ਮਾਲਕ ਤੇ ਨਹੀਂ ਹੁੰਦਾ ਉਹਨੇ ਧਰਤੀ ਵੀ ਨੀ ਛੱਡੀ ਨਾਥਾ ਉਹਦਾ ਨਾਂ ਸੀ ਨਾਥਾ ਤੇ ਸੋਹਣ ਉਹਦਾ ਭਰਾ ਸੀ ਤੇ ਲਾਲ ਉਹਦਾ ਪੁੱਤਰ ਸੀ ਤੇ ਮੋਹਣ ਵੀ ਉਹਦਾ ਪੁੱਤਰ ਸੀ ਇਹ ਵੱਡਾ ਬੰਦਾ ਸੀ ਵੱਡਾ ਆਖਿਆ 100 ਕਿੱਲੇ ਦਾ ਮਾਲਕ ਸੀ ਵੱਡਾ ਜ਼ਿਮੀਦਾਰ ਵੀ ਕਹਿ ਸਕਦੇ ਹਾਂ ਜ਼ਿਮੀਦਾਰ 4 ਮਰੱਬੇ ਜ਼ਮੀਨ ਕੋਈ ਥੋੜੀ ਜਿਹੀ ਨਹੀਂ ਹੁੰਦੀ ਹੁਣ ਤੇ ਜਿਨ੍ਹਾਂ ਦੀ 2-2 ਕਨਾਲਾਂ ਉਹਦੀ ਅੱਡੀ ਨੇ ਥੱਲੇ ਲੱਗਦੀ ਉਹ ਪੱਪਾ ਦੇ ਭਾਰ ਵੱਲ ਇਸ ਤਰ੍ਹਾਂ ਹੀ ਉਹਦੇ 5000 ਵਗਦੇ ਹਨ ਬੱਲੇ ਬੱਲੇ ਤੇ ਮੁੜ ਕੇ ਕਾਮੇ ਨਾਲ ਰੱਖਿਆ ਹੁੰਦਾ ਕੋਈ ਮੰਜੀ ਗਾਂ ਕਰਨ ਵਾਲਾ ਕੋਈ ਪਿਛਾਂ ਕਰਨ ਵਾਲਾ ਤੇ ਕੋਈ ਜਗਾਉਣ ਵਾਲਾ ਤੇ ਕੋਈ ਕਿਸੇ ਤਰ੍ਹਾਂ ਜਦੋਂ ਵੀ ਉੱਠਦਾ ਸੀਆਂ ਉਦੋਂ ਉਹਨੇ ਆਕੜਨਾ ਮੰਜੀ ਦੇ ਉੱਤੇ ਤੇ ਆਖਣਾ ਕੋਈ ਰਾਹੀ ਮੁਸਾਫਰ ਵੇਖੋ ਕੋਈ ਰੋਟੀ ਖਾਣ ਵਾਲਾ ਪਾਣੀ ਪੀਣ ਵਾਲਾ ਹੋਵੇ ਉਹ ਨਾਥੇ ਨੇ ਆਖਣਾ ਫੇਰ ਉਹਨੇ ਰੋਟੀ ਖਾਣੀ ਬੜੀ ਗੱਲ ਜੀ ਵੇਖੋ ਜੀ ਇਸ ਤਰ੍ਹਾਂ ਦੇ ਵੀ ਬੰਦੇ ਆਏ ਸਨ ਤੇ ਬਾਬਾ ਜੀ ਆਪਣਾ ਖੂਹ ਬਾਹਮਣ ਵਾਲਾ ਖੂਹ ਪਾਣੀ ਵੱਲ ਸੀ ਇਹਦਾ ਪਾਣੀ ਥੱਲੇ ਸੇਮੇ ਦਾ ਹੀ ਸੇਮੇ ਦਾ ਪਾਣੀ ਥੱਲੇ ਅੱਛਾ ਠੀਕ ਹੈ ਉਂਝ ਪਾਣੀ ਪੀਣ ਪਿਲਾਣ ਵਾਸਤੇ ਪਿੰਡ ਚ ਖੂਹੀਆਂ ਆਇਆ ਸਨ ਬੜੀਆਂ ਖੂਹੀਆਂ ਠੀਕ ਹੋ ਗਿਆ ਜੀ ਆਪਣਾ ਹਾਂਜੀ ਬਹੁਤ ਨਾ ਜੀ ਨਾ ਕਮਾਲ ਬੜੇ ਖਬਰਦਾਰ ਕਿਸਮ ਦੇ ਬਾਬਾ ਜੀ ਮੈਮਰੀ ਯਾਦਦਾਸ਼ਤ ਗੱਲ ਪਤਾ ਕੀ ਹੈ ਦੁਨੀਆਂ ਦੇ ਉੱਤੇ ਫੇਰਾ ਇੱਕ ਹੀ ਤੇ ਮੈਂ ਤੇ ਹੁਣ ਰੱਜ ਗਿਆ ਵੇਖ ਵੇਖ ਕੇ ਪਰ ਮੈਨੂੰ ਜਦੋਂ ਪੁੱਤਰਾਂ ਲੋ ਮੈਂ ਜਿੱਦਣ ਵੀ ਫੌਤ ਹੋ ਗਿਆ ਇਹਨਾਂ ਨੂੰ ਮੈਂ ਆਖਿਆ ਇੱਕ ਮੇਰੀ ਤਖਤੀ ਇਹ ਲਾ ਦਿਓ ਇਸ ਤਰ੍ਹਾਂ ਸਾਡੇ ਪਿਓ ਨੇ ਆਪਣਾ ਵਕਤ ਕੱਢਿਆ ਤੇ ਅਸੀਂ ਵੀ ਅੱਗੋਂ ਸਕੂਨ ਨਾ ਕੱਢੀਏ ਆਹ ਲੱਗ ਗਈ ਤਖਤੀ ਆਹ ਇੱਕ ਤੁਹਾਡੀ ਯਾਦ ਤੁਹਾਡੇ ਬੱਚਿਆਂ ਵਾਸਤੇ ਤਾਂ ਚਲੋ ਹੈ ਹੀ ਹੈ ਤੇ ਆਈ ਵਿਟਨੈਸ ਨੇ ਗਾਂਹ ਕੋ ਤੁਹਾਡੇ ਪੋਤਰਿਆਂ ਵਾਸਤੇ ਫਿਰ ਗਾਂਹ ਕੋ ਜਿੱਦਾਂ ਜਿੱਦਾਂ ਇਹ ਤੁਹਾਡੀ ਯਾਦ ਮਹਿਫੂਜ਼ ਕਰ ਲਈ ਅਸੀਂ ਹਾਂਜੀ ਕੋ ਬਾਈ ਕੋ ਬਾਬਾ ਲਾਲ ਸੀ ਪਿੰਡ ਰਧਾਵੇ ਦਾ ਉਹਨੇ ਗੱਲਬਾਤ ਦੱਸੀ ਇਹ ਗੱਲਬਾਤ ਤੇ ਤੁਹਾਡੇ ਕਿੰਨੇ ਪੁੱਤਰ ਬਾਬਾ ਜੀ 5 ਪੁੱਤਰ ਵਾਹ ਜੀ ਵਾਹ ਠੀਕ ਹੈ ਸਭ ਤੋਂ ਵੱਡੇ ਪੁੱਤਰ ਦਾ ਨਾਂ ਤਰਸੇਮ ਆ ਤਰਸੇਮ ਤੇ ਉਹਦੇ ਛੋਟੇ ਦਾ ਨਾਂ ਉਹਦਾ ਪ੍ਰੇਮ ਆ ਠੀਕ ਹੈ ਚੱਲੀ ਜਾਓ ਪ੍ਰੇਮ ਫੇਰ ਮੁੜ ਕੇ ਉਦੋਂ ਛੋਟੇ ਦਾ ਨਾਂ ਬੂਟਾ ਠੀਕ ਹੈ ਉਦੋਂ ਛੋਟੇ ਦਾ ਨਾਂ ਪੱਪੂ ਸਿਕੰਦਰ ਉਹ ਪਿਆਰ ਨਾਲ ਪੱਪੂ ਆਉਂਦੇ ਤੁਸੀਂ ਅੱਛਾ ਸਿਕੰਦਰ ਠੀਕ ਹੈ ਫੇਰ ਮਨਸ਼ਾ ਰਾਮ ਮਨਸ਼ੀ ਇਹ 5 ਪੁੱਤਰ ਨੇ ਮੇਰੇ ਵਾਹ ਜੀ ਠੀਕ ਹੈ ਇੱਕ ਦੀ ਸ਼ਾਦੀ ਤੁਸੀਂ ਕੀਤੀ ਦਿੱਲੀ ਇੰਡੀਆ ਚ ਹਨਾ ਆਹੋ ਤੇ ਬਾਕੀ ਦੇ ਜਿਹੜੇ ਪੁੱਤਰ ਨੇ ਉਹ ਤੁਸੀਂ ਪਾਕਿਸਤਾਨ ਜੀ ਆਪਣਾ ਅੱਗੇ ਪਿੱਛੇ ਜੀ ਅੱਗੋਂ ਜਿਹੜੇ ਪੋਤਰੇ ਨੇ ਉਹ ਤੁਸੀਂ ਪੁੱਛ ਲਓ ਹਾਂਜੀ ਤੇ ਉਹ ਉਹਨਾਂ ਦੀ ਸ਼ਾਦੀ
ਤਰੋ ਜਣਿਆ ਚਾਹੁੰਦੀ ਹੋ ਗਈ ਹੈ ਤੇ ਦੋ ਤਿੰਨ ਮੰਗੇ ਨੇ सोना बाबा जी साडी भी दुआ तुहाडे नाल अरदास है तुहाडे पर इसे तरह रब सोना मौजा लाई रखे जी हांजी बहुत सोनिया गल्ला तुसी कीतियां माल शाह रखे सारा कुछ गड्डियां रखिया ने कोई डब्बा खलोता नहीं नहीं भाई जी आप देखो जी बड़ा वड्डा डेरा जी इस पिंड दा बामण वाला खूह बड़ा भारा खूह सी मोटा मशहूर ठीक है जी हां जी 200 किले दे मालक हां असि खुद हां ते 100 दा कल्ला या नाथा ते फोन हां जी ते ए अपना मालका ते असि अपना चार घर सा ठीक झूठ मार के नहीं कुछ मिलता जी जी सच दे विच जो कुछ है बरकत है सच सच ही इस टाइम मैं 23-24 किले दे मालक हां अच्छा 24 किले दे मालक हां सी ठीक है कुछ जमीन असा खरीदी है वाह जी कुछ साडे 5.5 किले जमीन सी साडी अम्मी होरां दी 5 किले अच्छा कुछ दो भैणा सी ओ दरमान तो अगे तारापुर टिब्बा हालांकि अपनी जेडी है 22 जमीन सी अपने प्यो दादियां दी ओ ते खुस गई बड़ी गल झूठ नहीं मारना जेडी है मैं उस एक बंदे ने तुर जू जाना ओनू किसे नाल मेरे प्यार हुंदा ਜਿਹੜੇ ਬੰਦੇ ਨੇ ਤੁਰ ਜਾਣਾ ਉਹਨੂੰ ਕਿਸੇ ਨਾਲ ਕੀ ਪਿਆਰ ਹੈ ਜੀ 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 ਤੇ ਅਸੀਂ ਫੇਰ ਮੁੜ ਕੇ ਆਪਣਾ ਤੈਨੂੰ ਦੱਸਿਆ ਇਹ ਰਖਬਾਸ ਜਿਹੜਾ ਆਹ ਸਾਡੇ 100 ਕਿੱਲੇ ਵਾਲਾ ਸੀ ਤੋੜ ਪਿੰਡ ਤਾਂ ਕਰ ਅੱਛਾ ਅੱਛਾ ਤੇ ਇਹ ਸਾਡਾ ਸੀ ਆਦੀਆਂ ਦਾ ਤੇ ਹੁਣ ਤੇ ਅਸੀਂ ਆ ਜਾ ਕੇ ਜੇਕਰ ਕੋਈ ਚੀਜ਼ ਤੁਹਾਨੂੰ ਮਿਲੀ ਏ ਆਪਣਾ ਉਹ ਖੂਹ ਹੀ ਸੀ ਖੂਹ ਦੇ ਨਾਮ ਖੂਹ ਤੋਂ ਇਲਾਵਾ ਕੋਈ ਹੋਰ ਬਸ ਹਰ ਚੀਜ਼ ਤੁਰ ਗਈ ਠੀਕ ਜੀ ਬਹੁਤ ਸ਼ੁਕਰੀਆ ਹੁਣ ਇੱਕ ਫੋਟੋ ਗਰੁੱਪ ਹੋਈ ਹੈ ਫੋਟੋ ਗਰੁੱਪ ਨਾਲ ਠੀਕ ਹੈ ਮਿਹਰਬਾਨੀ ਬਾਬਾ ਜੀ ਬਾਬਾ ਜੀ ਬਹੁਤ ਸ਼ੁਕਰੀਆ ਖੁਸ਼ਬਾਸ਼ ਰਹੋ ਤੁਸੀਂ ਅੱਛਾ ਜੀ ਮੌਕਾ ਮਿਲਿਆ ਜ਼ਿੰਦਗੀ ਚ ਦੁਬਾਰਾ ਫਿਰ ਤੁਹਾਡੇ ਦਰਸ਼ਨ ਦੀਦਾਰੇ ਕਰਾਂਗੇ ਓਕੇ